नमस्कार दोस्तों, लैके हाजिर हाँ प्रोग्राम खास खबर एक नज़र। तुम जानते हो कि इस खास प्रोग्राम के अस करते हैं चर्चा अखबारों दी खास खास खबरों पर, तो कोशिश करते हैं इन्होंने खबरों की तह तक जाने की, इन्होंने पिछले लुके हुए खास तत्थों को उजागर करने की। इसलिए साड़ी मदद करते हैं चलंत मामले के एक माहिर मेहमान, तो अज के साडे माहिर मेहमान ने श्री अमित शर्मा जी। अमित जी बहुत बहुत स्वागत है स्टूडियो। नमस्कार जी। अमित शर्मा जी चलंत मामले के माहर ने, तो दैनिक जागरण अखबार के रेजिडेंट एडिटर वजो अपनी सेवावान निभा रहे हैं। सईदियां खास खबरों में पहली खबर जी है वह है केंद्रीय कैबिनेट के वलों आम श्रेणी के आर्थिक पक्ष तो कमजोर वर्गों के वास्ते 10% का राखवाकरण जिहड़ा सी उसका फैसला लिया है। अमित जी, बड़े लंबे समय तो वैसे आम असी देखते सोशल मीडिया के उत्ते इस तरह की मांग उठ रही थी कि आर्थिक पक्षों जिहड़े कमजोर वर्ग ने उन्होंने भी राखवाकरण दिता जाना चाहिए है। केंद्रीय मंत्रिमंडल के इस फैसले तो बाद वख-वख पार्टियां की प्रतिक्रिया भी आई है। हालांकि किसी ने इसका विरोध तो नहीं किया, क्या है कि यह होना चाहिए है, पर नाल दी नाल सरकार दे उत्ते एक सवाल जरूर उठाया कि उन्होंने टाइमिंग जी गलत है, लोग सभा चोणों नूं मुख रख के यह फैसला जिहड़ा लिया गया लगता है। की कहोगे तुसीं? देखो, जिहड़ा तुसीं पहले कही कि बहुत समय समय तो मंग उठती रही, सारे तो पहले 18-19 साल पहले राम विलास पासवान उन्होंने क्या सी सारे तो पहले मुद्दा चुकया सीगा जी। उस तो बाद 18 साल बाद हुण सिरे चढ़िया। किसी भी फैसले दे दो पहलू मैं कहना, एक समाजिक पहलू हुंदा है जी, एक राजनीतिक पहलू। बिल्कुल, जे इस दे आपां समाजिक पहलू की गल करिए तां किते ना किते ये जिहड़ा फैसला है ये बड़ी इहदी मंग समाज उठती जा रही सी, क्योंकि जदों दा ये जिहड़ा राखवांकरण की नीति चलती पई सी इहदे ते हौली हौली जदों ये बनाई गई और उस तो बाद जिहड़ी राजनीति हुंदी रही इसते उसनू लै करके हुणी तुसीं पिछे जिहड़ा ओबीसी वाला कमीशन की गल हुई जी उदों होया सुप्रीम कोर्ट के फैसले तो बाद खूब जम के राजनीति हुई, तो वो ज उस दे नाल की होना शुरू हो गया हौली हौली जिहड़ा जिहनूं कहिंदे आ आपां समाजिक ध्रुवीकरण आपां कह सकदे हां कि बंटवारा जी, वो समाजिक बंटवारा भी होण लग गया कि जी इहने क्योंकि वो राजनीतिकां ने उहनूं वंड लिया। पर क्योंकि साडे संविधान च सीगा सारा दिता गया कि किस इन्हों असी अगे ले जाना है, जिहड़े पिछड़े ने उन्होंने वो करना है, पर बार बार जदों ये राजनीति आ गई तो यदा बंटवारा समाज वंट होने लग गया जी, तो कितने ना कि इन्नी ज़्यादा जिन्हों कह सकते आप एक वंड पै गई। असी जदों बंद होए ने पिछे आया पहले एक दिन एक वर्ग वाले बंद करते हैं, दूजे दिन दूजे वाले करते हैं, तीजे दिन दूसरा हो जाता है, वो आपस एक दूजे को समर्थन नॉन समर्थन और देने गल्लां हो जाएं, तो उस चीज़ के मंग जी इदा होर जोर फटती गई और कितने ना कि जिहड़ा कह लो कि जिहड़े राखवांकरण च नहीं आते सन या आम श्रेणी के सन या पिछड़ी जा उस सके आर्थिक तौर पर उन्होंने कितने ना कि सरकारां दे प्रति समाज के प्रति लोगों के प्रति एक जिहनों बुरी जिहनों कह सकदे भावना आन लग गई हौली हौली होने लग गई और ये मंग तो ही उठी उठती रही। हुण जदों इस चीज़ नूं उन्होंने कर दिता गया तो समाजिक तौर पर जे आपां देखिए तो कितने ना कि उस वर्ग नूं भी, क्योंकि जिहड़े तो ऑलरेडी जिन्हां दा राखवांकरण सी उन्हां नूं तो कोई फर्क नहीं पिया जी, उन्होंने तो एज ए बड़ा एक मैं इन्हूं कहना कि चुनौतीपूर्ण फैसले होंदे आ कई इदां दे, जदों तुसीं कोई फैसला लैंदे हो तो उस दे विच किसे पुराने नूं, क्योंकि किसी भी सरकार की इन्नी हिम्मत नहीं कि वह पुराना, क्योंकि वोट बैंक बहुत बड़ा कि उस बदलाव कर सकती जी, जिहड़ा टुटता जाता सी वोट बैंक जिहदी सरकारां दे प्रति लोगों के प्रति एक कह लो कि मोह भंग हुंदा जाता सी, वह उसनूं बरकरार रखण लई इह फैसला लै लिया गया जी। और जे जदों जे आपां गल करिए हुण राजनीतिक पहलू की, मैं पहले भी कहा फैसलों के राजनीतिक पहलू होंदे ने, बिल्कुल हुण इसका भी राजनीतिक पहलू बहुत है। और जदों राजनीतिज्ञ फैसला, मैं शुरू तो कहना कि जदों राजनीति या सरकारां फैसले लैंदियां है तो उन्हों राजनीतिक तौर पर देख के ये कह देना कि यह ठीक नहीं या गलत नहीं, वो जायज़ चीज़ नहीं है। बिल्कुल, चुनावों के नेड़े आके फैसले होंदे ने, जदों पहले राखवांकरण के भी फैसले होंदे रहे या होर भी फैसले होंदे ने, क्योंकि राजनीतिक पार्टियां ने यह भी देखना है कि लोगों का भी फायदा हो, नाल दी नाल उन्हां नूं भी फायदा हो, इदां दे फैसले जिहदे नाल किसी का नुकसान ना हुंदा होवे लेकिन किसी एक विशेष वर्ग का फायदा हुंदा होवे तो उहदे विच कोई बुराई नहीं हुंदी। तुसीं गल कीती सी चुनौतियां दी, इह बिल जिहड़ा है हालांकि लैंदा है कैबिनेट ने जिहड़ा पास कर दिता है, पर उस तों बाद जिस तरह कांग्रेस ने कहा है कि इस दे विच भी कुछ अड़चणां आणगियां, वो अड़चणां ने कि एक तो सुप्रीम कोर्ट ने कहा है कि 50% तों वध जिहड़ा राखवांकरण दिता नहीं जा सकदा, तो उस दे लई भी संविधान च कोई जिहड़ी सोध करनी पैगी। दूसरी इस तों पहलां जिहड़ी सीगी राखवांकरण जाति आधारित सीगा,
ਆਰਥਿਕ ਤੌਰ ਦੇ ਉੱਤੇ ਜਿਹੜਾ ਪਛੜੇ ਵਰਗਾਂ ਨੂੰ ਜਾਂ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਨੂੰ ਜਿਹੜਾ ਰਾਖਵਾਂ ਕਰਨਾ ਚਾਹੀਦਾ ਹੈ ਪਹਿਲੀ ਵਾਰ ਜੀ ਜਾਤੀ ਤੌਰ ਤੇ ਸੀਗਾ ਪਰ ਜਿਹੜਾ ਹੁਣ ਆਰਥਿਕ ਤੌਰ ਤੇ ਇਹਦੇ ਲਈ ਸੰਵਿਧਾਨ ਸੋਧ ਲੈਣਾ ਪਏਗਾ ਹੁਣ ਗੱਲਾਂ ਇਹ ਆ ਰਹੀਆਂ ਨੇ ਕਿ ਜੀ ਇਹਦੇ ਵਿੱਚ ਸਮਾਂ ਘੱਟ ਹੈ ਕਿ ਇਹਨੇ ਸਮੇਂ ਦੇ ਵਿੱਚ ਇਹ ਸੰਸ਼ੋਧਨ ਹੋ ਸਕਦਾ ਜੇ ਅਧਿਆਦੇਸ਼ ਉਹ ਜਿਹੜਾ ਹੁੰਦੇ ਨੇ ਆਪਾਂ ਆਰਡੀਨੈਂਸ ਆ ਜਾਂਦਾ ਹੈ ਉਸ ਦੇ ਢੰਗ ਨਾਲ ਕੀਤਾ ਜਾ ਸਕਦਾ ਹੈ ਪਰ ਇੱਕ ਸ਼ੁਰੂਆਤ ਮੈਂ ਕਹਿੰਦਾ ਇੱਕ ਸ਼ੁਰੂਆਤ ਤਾਂ ਹੁੰਦੀ ਹੈ ਇਹ ਜਿਹੜੀ ਸ਼ੁਰੂਆਤ ਹੋਈ ਹੈ ਚਾਹੇ ਆਪਾਂ ਇਸ ਨੂੰ ਕਹਿ ਲਈਏ ਕਿਉਂਕਿ ਇਹਦੇ ਨਾਲ ਮੈਂ ਇਹ ਨਹੀਂ ਦੇਖਦਾ ਕਿਸੇ ਦਾ ਨੁਕਸਾਨ ਹੋ ਰਿਹਾ ਬਿਲਕੁਲ ਇਹ ਬਲਕਿ ਕਿਸੇ ਨਾ ਕਿਸੇ ਦਾ ਫਾਇਦਾ ਹੀ ਹੋਏ ਫਾਇਦਾ ਹੀ ਹੋਏਗਾ ਖਾਸ ਕਰ ਜਿਨ੍ਹਾਂ ਦੇ ਵਿੱਚ ਆਪਾਂ ਸਮਾਜ ਦੇ ਵਿੱਚ ਜਿਹੜਾ ਵਿਤਕਰਾ ਹੁੰਦਾ ਸੀ ਔਰ ਸਰਕਾਰਾਂ ਦੇ ਪ੍ਰਤੀ ਉਹ ਇੱਕ ਮੋਹ ਭੰਗ ਜਾਂ ਨਾਰਾਜ਼ਗੀ ਆਉਂਦੀ ਸੀ ਉਹ ਕਿਤੇ ਨਾ ਕਿਤੇ ਇਸ ਚੀਜ਼ ਨਾਲ ਉਹਨੂੰ ਠੱਲ ਪਏਗੀ ਬਿਲਕੁਲ ਆਰਥਿਕ ਪੱਖੋਂ ਕਮਜ਼ੋਰ ਜਿਹੜੇ ਵੀ ਲੋਕ ਨੇ ਆਮ ਸ਼੍ਰੇਣੀ ਦੇ ਵਿੱਚ ਆਉਂਦੇ ਨੇ ਅਗਰ ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਢੰਗ ਦੇ ਨਾਲ ਨਾਰਾਜ਼ਗੀ ਜਾਂ ਨਿਰਾਸ਼ਾ ਸੀ ਉਹਨਾਂ ਨੂੰ ਜ਼ਰੂਰ ਫਾਇਦਾ ਜਿਹੜਾ ਔਰ ਜਿਹੜੀ ਆਪਾਂ ਰਾਜਨੀਤੀ ਦੀ ਗੱਲ ਨਾ ਕਰਦੇ ਹਾਂ ਕਿ ਇਹਨੂੰ ਇਹ ਤਾਂ ਕਿਹਾ ਜਾ ਸਕਦਾ ਕਿ ਇਹ ਰਾਜਨੀਤਿਕ ਜੁਮਲੇਬਾਜ਼ੀ ਹੈ ਇਹ ਰਾਜਨੀਤਿਕ ਫੈਸਲਾ ਹੈ ਪਰ ਮੈਂ ਇੰਨਾ ਦਾਅਵੇ ਨਾਲ ਕਹਿੰਦਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਕੋਈ ਵੀ ਪਾਰਟੀ ਦਲ ਇੰਨੀ ਹਿੰਮਤ ਨਹੀਂ ਰੱਖੇਗਾ ਕਿ ਇਸ ਨੂੰ ਅਪੋਜ਼ ਕਰੇ ਜਾਂ ਪੁਰਾਣੇ ਨੂੰ ਅਪੋਜ਼ ਕਰੇ ਉਹੀ ਗੱਲ ਕਿ ਇਹ ਬਹੁਤ ਹੀ ਇੱਕ ਡੇਅਰਿੰਗ ਜਿਹਨੂੰ ਆਪਾਂ ਕਹਿੰਦੇ ਚੁਣੌਤੀ ਉਹਦੇ ਨਾਲ ਫੈਸਲਾ ਲੈਣਾ ਪੈਂਦਾ ਹਾਲੇ ਤੱਕ ਜੋ ਵੀ ਪ੍ਰਤੀਕਿਰਿਆ ਆਈ ਕਿਸੇ ਵੀ ਪਾਰਟੀ ਦੇ ਵੱਲੋਂ ਕਿਸੇ ਨੇ ਵਿਰੋਧ ਨਹੀਂ ਕੀਤਾ ਹੈ ਇਸਦਾ ਗੱਲ ਕਰਦੇ ਹਾਂ ਭਾਰਤੀ ਕ੍ਰਿਕਟ ਟੀਮ ਦੀ ਭਾਰਤੀ ਕ੍ਰਿਕਟ ਟੀਮ ਨੇ ਕੱਲ੍ਹ ਆਸਟ੍ਰੇਲੀਆ ਦੇ ਵਿੱਚ ਇਤਿਹਾਸ ਰਚਿਆ ਪਹਿਲੀ ਵਾਰ ਜਿਹੜਾ ਹੈ ਕੋਈ ਇਸ ਏਸ਼ੀਆ ਦੇ ਪਾਸੇ ਤੋਂ ਜਿਹੜੀ ਟੀਮ ਹੈ ਆਸਟ੍ਰੇਲੀਆ ਦੇ ਵਿੱਚ ਜਾ ਕੇ ਟੈਸਟ ਮੈਚਾਂ ਦੀ ਲੜੀ ਜਿੱਤੀ ਹੈ 4 ਟੈਸਟ ਮੈਚ ਹੋਏ ਸਨ ਉਹਨਾਂ ਦੇ ਵਿੱਚੋਂ 2-1 ਦੇ ਨਾਲ ਭਾਰਤੀ ਟੀਮ ਨੇ ਜਿਹੜਾ ਹੈ ਇਹ ਲੜੀ ਜਿੱਤ ਕੇ ਇਤਿਹਾਸ ਰਚਿਆ ਕਿਸ ਤਰ੍ਹਾਂ ਦੇਖਦੇ ਹੋ ਭਾਰਤੀ ਕ੍ਰਿਕਟ ਟੀਮ ਦੀ ਇਸ ਪ੍ਰਾਪਤੀ ਨੂੰ ਬਿਲਕੁਲ ਜੀ ਜਦੋਂ ਕੋਈ ਮੱਲ ਮਾਰੀ ਹੈ ਤਾਂ ਬਹੁਤ ਬੜੀ ਮੱਲ ਮਾਰੀ ਹੈ ਭਾਰਤੀ ਟੀਮ ਨੇ ਜਦੋਂ ਜਿੱਤਿਆ ਜਾਂਦਾ ਹੈ ਤਾਂ ਬਹੁਤ ਹੀ ਜਿਹਨੂੰ ਕਹਿੰਦੇ ਹੈ ਖੁਸ਼ੀ ਹੁੰਦੀ ਹੈ ਔਰ ਗਰਵ ਵੀ ਮਹਿਸੂਸ ਹੁੰਦਾ ਹੈ ਤੁਹਾਨੂੰ ਜੀ ਔਰ ਖਾਸ ਕਰ ਜਦੋਂ ਉਹ ਜਿੱਤ ਇਤਿਹਾਸਿਕ ਹੋ ਜਾਵੇ ਜਿਹੜੀ ਇਤਿਹਾਸ ਤੁਸੀਂ ਕਦੇ ਸੋਚਿਆ ਨਹੀਂ ਔਰ ਕਿਉਂਕਿ ਜਦੋਂ ਵੀ ਅਸੀਂ ਕਦੇ ਫਿਊਚਰ ਨੂੰ ਦੇਖਦੇ ਹਾਂ ਤਾਂ ਜਿਹੜਾ ਪਾਸਟ ਪਿਛਲਾ ਬਿਲਕੁਲ ਸਾਡਾ ਰਿਕਾਰਡ ਰਿਹਾ ਅਸੀਂ ਕਿਸੇ ਵੀ ਉਹਦੇ 'ਚ ਦੇਖ ਲਈਏ ਉਹਨੂੰ ਦੇਖਦੇ ਹੋਏ ਮੱਦੇ ਨਜ਼ਰ ਦੇਖਿਆ ਜਾਂਦਾ ਹੈ ਕਿ ਅੱਗੇ ਉਹਦੇ ਨਾਲ ਤੁਲਨਾ ਕਰਕੇ ਕਿਆਸ ਲਾਏ ਜਾਂਦੇ ਨੇ ਕਿ ਇੱਦਾਂ ਹੋ ਸਕਦਾ ਹੈ ਹੋ ਜਾਏਗਾ ਉਹ ਕਿਆਸ ਕਿਤੇ ਵੀ ਇਹ ਨਹੀਂ ਕਹਿੰਦੇ ਸਨ ਕਿ ਇੱਦਾਂ ਹੋ ਸਕਦਾ ਹੈ ਸੋ 1947-48 ਦੇ ਵਿੱਚ ਜਦੋਂ ਆਸਟ੍ਰੇਲੀਆ ਦੇ ਵਿੱਚ ਲਾਲਾ ਅਮਰਨਾਥ ਹੋਣੀ ਹੁੰਦੇ ਸਨ ਉਹਨਾਂ ਦੇ ਉਸ ਦੇ ਵਿੱਚ ਇਹ ਹੋਇਆ ਸੀ ਉਸ ਤੋਂ ਬਾਅਦ ਅੱਜ ਤੱਕ ਕਦੇ ਨਹੀਂ ਹੋਇਆ 71 ਸਾਲ ਬਾਅਦ ਇਹ ਜਿਹੜੀ ਮੱਲ ਮਾਰਨੀ ਇਹ ਜਿੱਤਣਾ ਇਹ ਬਿਲਕੁਲ ਇਤਿਹਾਸਿਕ ਹੈ ਔਰ ਇਸ ਨਾਲ ਜਿਹੜੀ ਕਹਿ ਲਓ ਕਿ ਭਾਰਤੀ ਟੀਮ ਜਿਹੜਾ ਸੰਯਮ ਮੈਂ ਤਾਂ ਕਹਿੰਦਾ ਕਿ ਜਦੋਂ ਤੁਸੀਂ ਮੈਚ ਦੇਖੋ ਉਹਦੇ 'ਚ ਜਿਹੜਾ ਸੰਯਮ ਹੈ ਖੇਡ ਦੇ ਵਿੱਚ ਸੰਯਮ ਬਹੁਤ ਜ਼ਰੂਰੀ ਹੁੰਦਾ ਹੈ ਔਰ ਇੱਕ ਇਕਾਗਰਤਾ ਇੱਕ ਤੁਸੀਂ ਧਿਆਨ ਨਾਲ ਕਿੱਦਾਂ ਫੋਕਸ ਕਰਕੇ ਕਰਦੇ ਹੋ ਉਹ ਦੋਨੋਂ ਚੀਜ਼ਾਂ ਦੇਖਣ ਨੂੰ ਮਿਲੀਆਂ ਔਰ ਜੇ ਆਪਾਂ ਉੱਥੇ ਉਹਨਾਂ ਦੇ ਜਿਹੜੇ ਖਿਲਾੜੀ ਇਹ ਨਹੀਂ ਕਹਿ ਸਕਦੇ ਕਿ ਉਹ ਮਾੜਾ ਖੇਲੇ ਆਸਟ੍ਰੇਲੀਆ ਦੇ ਖਿਲਾੜੀ ਮਾੜਾ ਨਹੀਂ ਖੇਲੇ ਜੀ ਪਰ ਆਪਾਂ ਇਹ ਜ਼ਰੂਰ ਹੈ ਕਿ ਸਾਡੇ ਇਸ ਲੈਵਲ 'ਤੇ ਖੇਲੇ ਕਿ ਉਹਨਾਂ ਨੇ ਜਿਹੜਾ 71 ਸਾਲ ਦਾ ਇਹ ਰਿਕਾਰਡ ਬਣਾਤਾ ਔਰ ਇੱਕ ਤਰ੍ਹਾਂ ਦਾ ਇਤਿਹਾਸਿਕ ਜੀਤ ਹੋ ਗਈ ਹੈ ਜਿੱਤ ਹੋ ਗਈ ਹੈ ਔਰ ਵਿਰਾਟ ਕੋਹਲੀ ਨੇ ਆਪਣੇ ਆਪ ਨੂੰ ਇਹਦੇ 'ਤੇ ਅਸਟੈਬਲਿਸ਼ ਦੁਬਾਰਾ ਕੀਤਾ ਹੈ ਜੀ ਆਮ ਚੋਣਾਂ ਆ ਰਹੀਆਂ ਨੇ ਔਰ ਇਸ ਤੋਂ ਪਹਿਲਾਂ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਆਮ ਚੋਣਾਂ ਦੇ ਲਈ ਤਿਆਰੀਆਂ ਵੀ ਅੜਮੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਇਸ ਸੰਬੰਧ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕੱਲ੍ਹ ਕਾਂਗਰਸ ਪ੍ਰਧਾਨ ਸ਼੍ਰੀ ਰਾਹੁਲ ਗਾਂਧੀ ਉਹਨਾਂ ਨੂੰ ਮਿਲੇ ਅਤੇ ਉਹਨਾਂ ਨੇ ਵੱਖ ਵੱਖ ਮੁੱਦਿਆਂ ਦੇ ਉੱਤੇ ਵਿਚਾਰਾਂ ਕੀਤੀਆਂ ਜਿਨ੍ਹਾਂ ਦੇ ਵਿੱਚ ਮਿਸ਼ਨ 13 ਜਿਹੜਾ ਹੈ ਪੰਜਾਬ ਦੇ ਵਿੱਚ ਲਗਾਇਆ ਗਿਆ ਕਿ ਵੀ ਇਹ 13 ਦੀਆਂ 13 ਸੀਟਾਂ ਜਿਹੜੀਆਂ ਹੈ ਕਾਂਗਰਸ ਉਹ ਜਿੱਤੇਗੀ ਇਸੇ ਤਹਿਤ ਰਾਹੁਲ ਗਾਂਧੀ ਉਹਨਾਂ ਨੇ ਵੀ ਕੁਝ ਸੁਝਾਅ ਦਿੱਤੇ ਨੇ ਕੈਪਟਨ ਉਹਨਾਂ ਨੂੰ ਕਿ ਇੱਕ ਤਾਂ ਇਹ ਕਿ ਵੀ ਪਿਛਲੇ ਕਾਫੀ ਸਮੇਂ ਤੋਂ ਚੇਅਰਮੈਨੀਆਂ ਲਗਾਉਣ ਦੀ ਜਿਹੜੀ ਮੰਗ ਪੰਜਾਬ ਦੇ ਵਿੱਚ ਉੱਠ ਰਹੀ ਸੀ ਉਸ ਨੂੰ ਹਰੀ ਝੰਡੀ ਦਿੱਤੀ ਹੈ ਦੂਸਰਾ ਉਹਨਾਂ ਨੇ ਕਿਹਾ ਕਿ ਵੱਖ ਵੱਖ ਟੀਮਾਂ ਜਿਹੜੀਆਂ ਨੇ ਉਹ ਗਠਿਤ ਕਰ ਦਿੱਤੀਆਂ ਜਾਣ ਜਿਹੜੀਆਂ ਇਸ ਮਿਸ਼ਨ 13 ਨੂੰ ਲੈ ਕੇ ਜਿਹੜਾ ਆਪਣਾ ਕੰਮ ਹੁਣ ਤੋਂ ਹੀ ਸ਼ੁਰੂ ਕਰ ਦੇਣ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਬਿਲਕੁਲ ਜੀ ਦੇਖ ਮਿਸ਼ਨ 2019 ਚਾਹੇ ਉਹ ਕਾਂਗਰਸ ਲਈ ਹੈ ਚਾਹੇ ਉਹ ਗਠਬੰਧਨ ਸਰਕਾਰ ਭਾਜਪਾ ਲਈ ਜੀ ਦੋਨਾਂ ਲਈ ਬਹੁਤ ਹੀ ਜ਼ਿਆਦਾ ਮਤਲਬ ਬਹੁਤ ਮਾਇਨੇ ਰੱਖਦਾ ਹੈ ਔਰ ਅੱਗੇ ਹੋ ਜਾਂਦਾ ਸੀ ਕਿ ਜੀ ਪੰਜਾਬ ਇੱਕ ਛੋਟਾ ਰਾਜ ਹੈ 13 ਸੀਟਾਂ ਨੇ ਜਾਂ ਹਿਮਾਚਲ 4 ਸੀਟਾਂ ਨੇ ਇਹਨਾਂ 'ਤੇ ਬਹੁਤ ਜ਼ੋਰ ਨਹੀਂ ਮੇਨ ਉਹਨਾਂ 'ਤੇ ਪਰ ਇਹ ਜਿਹੜਾ ਇਸ ਵਾਰ ਦੀ ਜਿਹੜੀ ਲੜਾਈ ਹੈ ਇਹਦੇ ਵਿੱਚ ਤਾਂ ਇੱਕ ਇੱਕ ਸੀਟ ਜਿਹਨੂੰ ਕਹਿੰਦੇ ਹਾਂ ਕਿ ਉਹ ਮਾਇਨੇ ਰੱਖਦੀ ਪਈ ਹੈ ਇਸ ਕਰਕੇ ਜਿਹੜਾ ਕੈਪਟਨ ਹੋਰਾਂ ਦੇ ਕੱਲ੍ਹ 3-4 ਏਜੰਡੇ ਸਨ ਜਦੋਂ ਗਏ ਇਹ ਜਿਹੜਾ ਤੁਸੀਂ ਗੱਲ ਕੀਤੀ ਕੁਛ ਮੰਤਰੀਆਂ ਦੀ ਕਾਰਗੁਜ਼ਾਰੀ 'ਤੇ ਸੀਗਾ ਔਰ ਉਹਨੂੰ ਥੋੜ੍ਹਾ ਜਿਹਾ ਲੋਕ ਸਭਾ ਕਰਕੇ ਹੀ ਫਿਰ ਦੁਬਾਰਾ ਸਸਕਾਤਾ ਗਿਆ ਅਦਰਵਾਈਜ਼ 2-3 ਮੰਤਰੀਆਂ ਦੀ ਛੁੱਟੀ ਦਾ ਸੀਗਾ ਕਿ ਉਹਨਾਂ ਦੀ ਛੁੱਟੀ ਹੋਣੀ ਹੈ ਔਰ ਉਸ ਤੋਂ ਬਾਅਦ ਹੋਣੀ ਉਹ ਕਰਾਂਗੇ ਕਾਫੀ ਸ਼ਿਕਾਇਤਾਂ ਆ ਰਹੀਆਂ ਸਨ ਇੱਕ ਉਹਨਾਂ ਨੇ ਆਪਣਾ ਡੋਜ਼ੀਅਰ ਬਣਾਇਆ ਸੀਗਾ ਕਿ ਕੌਣ ਕਿੱਦਾਂ ਦੀ ਕਾਰਗੁਜ਼ਾਰੀ ਕਰ ਰਿਹਾ ਜੀ ਉਸ ਤੋਂ ਬਾਅਦ ਉਹਦੇ 'ਤੇ ਹਜੇ ਪੂਰੀ ਝੰਡੀ ਨਹੀਂ ਹੋਈ ਪਰ ਉਹ ਲੋਕ ਸਭਾ ਕਰਕੇ ਅੱਗੇ ਕੀਤਾ ਜਿਹੜਾ ਚੇਅਰਮੈਨ ਐਲਾਨ ਦਾ ਇਹ ਵੀ ਕਿਤੇ ਨਾ ਕਿਤੇ ਆਪਾਂ ਦੇਖੀਏ ਤਾਂ ਲੋਕ ਸਭਾ ਇਲੈਕਸ਼ਨ ਨੂੰ ਦਿਮਾਗ 'ਚ ਰੱਖਦੇ ਹੋਏ ਕਿ
ਜਿਹੜਾ ਜਿਹੜੇ ਕੁਛ ਇੱਦਾਂ ਦੇ ਕਾਂਗਰਸੀ ਸਨ ਜਿਹੜੇ ਨੇਤਾ ਜਿਹਨਾਂ ਨੂੰ ਕਿਤੇ ਨਾ ਕਿਤੇ ਐਡਜਸਟ ਕਰਨਾ ਸੀਗਾ, ਉਹਨਾਂ ਨੂੰ ਪਾਰਟੀ ਲਿਆਉਣਾ ਸੀ ਪੱਧਰ 'ਤੇ ਚੋਣਾਂ ਤੋਂ ਪਹਿਲਾਂ, ਉਹ ਨਿਰਾਸ਼ ਨਾ ਰਹਿਣ, ਉਹਨਾਂ ਨੂੰ ਥੋੜ੍ਹਾ ਜਿਹਾ ਕੱਢ ਨੂੰ ਜਿਹਨੂੰ ਕਹਿ ਸਕਦੇ ਹਾਂ ਆਪਾਂ ਇੱਕ ਅੰਦਰ ਸਫੁਰਤੀ ਲਿਆਉਣ ਲਈ ਕਿ ਹਾਂਜੀ ਆਓ ਕੰਮ ਕਰੀਏ ਡਿਊਟੀ ਹੈ ਉਸ ਦੇ ਲਈ। ਤਾਂ ਜਿਹੜੀ ਗੱਲ ਆਪਾਂ ਕਰੀਏ ਕਿ ਆਪ ਦੀ, ਉਹਦੇ ਸਾਰਿਆਂ ਤੋਂ ਬੜਾ ਫੈਸਲਾ ਇਹ ਹੋਇਆ ਕਿ ਕੈਪਟਨ ਹੋਰਾਂ ਨੇ ਜਿਹੜੀ ਬੜੇ ਦੋ ਟੂਕ ਉੱਥੇ ਇੱਕ ਰਾਹੁਲ ਗਾਂਧੀ ਹੋਰਾਂ ਨੂੰ ਦਿੱਤਾ ਹੈ ਕਿ ਜੀ ਪੰਜਾਬ ਦਾ, ਵੈਸੇ ਉਹਨਾਂ ਨੇ ਇਹ ਗੱਲ ਕਹੀ ਕਿ ਜੋ ਹਾਈਕਮਾਨ ਕਹੇਗੀ ਉਹ ਮੰਨਾਂਗੇ, ਉਹ ਸਾਡੇ ਬਿਲਕੁਲ ਉਹ ਮੰਨਿਆ ਜਾਏਗਾ, ਪਰ ਉਹਨਾਂ ਨੇ ਆਪਣੇ ਪੰਜਾਬ ਦਾ ਦਿੱਤਾ ਕਿ ਪੰਜਾਬ ਦੇ ਵਿੱਚ ਸਾਨੂੰ ਆਮ ਆਦਮੀ ਪਾਰਟੀ ਦੀ ਕੋਈ ਲੋੜ ਨਹੀਂ ਹੈ, ਅਸੀਂ ਆਪਣੇ ਦਮ 'ਤੇ ਰੱਖ ਸਕਦੇ ਹਾਂ ਕਿ ਅਸੀਂ ਸੀਟਾਂ ਜਿੱਤ ਜਾਵਾਂਗੇ। ਤਾਂ ਬਲਕਿ ਉਹਨਾਂ ਨੇ ਉਹਦੇ ਵਿੱਚ ਇੱਕ ਗੱਲ ਹੋਰ ਦਿੱਤੀ ਕਿ ਜੀ ਆਪ ਨਾਲ ਜਿੱਦਾਂ ਆਪ ਦਾ ਜੋ ਕਾਰਗੁਜ਼ਾਰੀ ਰਹੀ ਹੈ ਜਾਂ ਆਪ ਦਾ ਜਿਹੜਾ ਇੱਧਰ ਉੱਧਰ ਉਸਦੇ ਨਾਲ ਨੁਕਸਾਨ ਹੋ ਸਕਦਾ ਹੈ, ਉਹਨਾਂ ਨੇ ਕਿਹਾ ਕਿ ਸਾਡਾ ਬਲਕਿ ਨੁਕਸਾਨ ਹੋਵੇਗਾ, ਇਸ ਕਰਕੇ ਉਹਨਾਂ ਨੇ ਦੋ ਟੁੱਕ ਦਿੱਤੀ ਕਿ ਸਾਨੂੰ ਆਪ ਦੇ ਨਾਲ ਕੋਈ ਵੀ ਸਮਝੌਤੇ ਦੀ ਕੋਈ ਵੀ ਰਾਜਨੀਤਿਕ ਸਾਂਝ ਪਾਉਣ ਦੀ ਲੋੜ ਨਹੀਂ ਹੈ। ਬੇਸ਼ੱਕ ਕੈਪਟਨ ਉਹਨਾਂ ਨੇ ਕਹਿਤਾ ਕਿ ਆਪ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਸਾਂਝ ਦੀ ਲੋੜ ਨਹੀਂ, ਇਕੱਲਿਆਂ ਤੌਰ ਦੇ ਉੱਤੇ ਉਹ ਜਿਹੜੀ ਇਲੈਕਸ਼ਨ ਜਿੱਤ ਸਕਦੀ ਹੈ। ਪਰ ਪੰਜਾਬ ਆਪ ਦੇ ਪ੍ਰਧਾਨ ਜਿਹੜੇ ਨੇ ਭਗਵੰਤ ਮਾਨ, ਉਹਨਾਂ ਨੇ ਕੱਲ੍ਹ ਟਕਸਾਲੀ ਅਕਾਲੀਆਂ ਦੇ ਨਾਲ ਮੁਲਾਕਾਤ ਕੀਤੀ ਔਰ ਇਹ ਜਿਹੜੇ ਆ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਕ ਵੱਖਰਾ ਜਿਹੜਾ ਹੈ ਗੱਠਜੋੜ ਹੈ ਉਹ ਪੰਜਾਬ ਦੇ ਵਿੱਚ ਗਠਿਤ ਕੀਤਾ ਜਾਵੇ। ਲੱਗਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਟਕਸਾਲੀ ਜਿਹੜੇ ਅਕਾਲੀ ਨੇ ਉਹਨਾਂ ਦਾ ਕੋਈ ਗੱਠਜੋੜ ਹੋ ਸਕਦਾ ਹੈ? ਬਿਲਕੁਲ ਹੋ ਸਕਦਾ ਜੀ। ਦੇਖੋ, ਰਾਜਨੀਤੀ ਜਿਹਨੂੰ ਆਪਾਂ ਕਹਿੰਦੇ ਹਾਂ, ਇੱਕ ਅੰਗਰੇਜ਼ੀ ਦੀ ਕਹਾਵਤ ਹੈ ਕਿ ਇਟ ਇਜ਼ ਅ ਬੈੱਡ ਆਫ ਦਾ ਸਟ੍ਰੇਂਜਰਸ, ਕਿ ਜਿੱਥੇ ਅਣਜਾਣ ਜਿਹਨੂੰ ਤੁਸੀਂ ਕਦੇ ਸੋਚਿਆ ਵੀ ਨਹੀਂ ਉਹ ਵੀ ਆ ਕੇ ਜੱਫੀ ਪਾ ਕੇ ਇਕੱਠੇ ਹੋ ਜਾਂਦੇ ਨੇ। ਸੋ ਕਿਉਂਕਿ ਟੀਚਾ ਤਾਂ ਇੱਕ ਹੁੰਦਾ ਹੈ ਕਿ ਜੀ ਕਿਸੇ ਨਾ ਢੰਗ ਨਾਲ, ਚਾਹੇ ਜੋ ਮਰਜ਼ੀ ਕਹਿ ਲੈਣ ਕਿ ਸਮਾਜ ਸੁਧਾਰਨਾ ਜਾਂ ਫਲਾਣਾ ਕਰਨਾ, ਟੀਚਾ ਤਾਂ ਇੱਕ ਹੈ ਕਿ ਕੁਰਸੀ ਨੂੰ ਆਪਣੇ ਕਬਜ਼ੇ 'ਚ ਲੈਣਾ, ਕੁਰਸੀ ਬਚਾਉਣਾ ਜਾਂ ਕੁਰਸੀ ਨੂੰ ਲੈਣਾ। ਸੋ ਉਹਦੇ ਲਈ ਕੁਛ ਵੀ ਸੰਭਵ ਹੁੰਦਾ ਹੈ। ਸੋ ਆਮ ਆਦਮੀ ਪਾਰਟੀ ਦੇ ਜਿਹੜੇ ਹੁਣ ਜਦੋਂ ਕਿਤੇ ਵੀ ਨਹੀਂ ਸਾਂਝ ਬਣਦੀ ਪਈ ਤਾਂ ਇੱਕ ਇਹ ਵੀ ਪੱਖ ਵਿੱਚੋਂ ਨਿਕਲਿਆ ਕਿਉਂਕਿ ਖਹਿਰਾ ਹੋਰਾਂ ਦਾ ਟੁੱਟ ਗਿਆ। ਤਾਂ ਦੂਜੇ ਪਾਸੇ ਜਿਹੜਾ ਰਣਜੀਤ ਸਿੰਘ ਬ੍ਰਹਮਪੁਰਾ ਹੋਰਾਂ ਵਾਲਾ, ਉਹਨਾਂ ਨੂੰ ਕਨਵੀਨਰ ਬਣਾਇਆ ਗਿਆ 1920 ਅਕਾਲੀ ਦਲ ਟਕਸਾਲੀ ਅਕਾਲੀ ਕਰਕੇ, ਉਹਨਾਂ ਨੂੰ ਕਿਤੇ ਨਾ ਉਹਨਾਂ ਨੂੰ ਵੀ, ਉਹਨਾਂ ਦੀ ਵੀ ਲੋੜ ਹੈ, ਉਹਨਾਂ ਨੂੰ ਵੀ ਇੱਕ ਪਲੇਟਫਾਰਮ ਥੋੜ੍ਹਾ ਜਿਹਾ ਚਾਹੀਦਾ ਹੈ ਜਿਹੜਾ ਆਲਰੇਡੀ ਪੰਜਾਬ 'ਚ ਕੰਮ ਜਿਹਦਾ ਨੈਟਵਰਕ ਹੋਵੇ। ਹੁਣ ਉਹ ਦੋਨਾਂ ਨੂੰ ਜਿਹੜਾ ਕਹਿੰਦੇ ਨੇ ਪੋਲੀਟੀਕਲ ਸਾਂਝ ਹੁੰਦੀ ਕੀ ਹੈ ਜਿਹੜੀ ਦੋਨਾਂ ਨੂੰ ਸੂਟ ਕਰਦੀ ਹੋਵੇ, ਦੋਨਾਂ ਨੂੰ ਉਹ ਹੁੰਦੀ ਹੋਵੇ। ਸੋ ਆਮ ਆਦਮੀ ਪਾਰਟੀ ਔਰ ਦੋਨੋਂ ਹੀ ਆਪਣੀ ਜਿਹਨੂੰ ਕਹਿ ਲਓ ਕਿ ਰਾਜਨੀਤਿਕ ਹੋਂਦ ਲਈ ਹਜੇ ਲੜਾਈ ਲੜਦੇ ਪਏ ਨੇ, ਇੱਕ ਥੋੜ੍ਹੀ ਜਿਹੀ ਅੱਗੇ ਆ ਕੇ ਲੜ ਰਿਹਾ, ਇੱਕ ਥੋੜ੍ਹਾ ਹਜੇ ਨਵਾਂ ਨਵੇਲਾ ਹੈ। ਤਾਂ ਉਹ ਦੋਨਾਂ ਨੂੰ ਹੁਣ ਜਿਹੜਾ ਜਦੋਂ ਚੀਜ਼ਾਂ ਸੂਟ ਕਰਦੀਆਂ ਤਾਂ ਕੋਈ ਇਹਦੇ ਸ਼ਰਾਨੀ ਵਾਲੀ ਗੱਲ ਨਹੀਂ ਹੋਏਗੀ ਕਿ ਉਹਨਾਂ ਨਾਲ ਮਿਲ ਕੇ, ਬਲਕਿ ਦੋ ਚਾਰ ਹੋਰ ਜਿਹੜਾ ਇੱਕ ਪਲੇਟਫਾਰਮ ਬਣ ਜਾਂਦਾ ਕਿ ਛੋਟੇ ਮੋਟੇ। ਪਰ ਮੈਂ ਇਹ ਗੱਲ ਰੱਖਦਾ ਕਿ ਇਹ ਜਿਹੜੀ ਸਾਂਝ ਇੱਦਾਂ ਦੀਆਂ ਸਾਂਝ ਹੈ ਇਹ ਬਹੁਤ ਜ਼ਿਆਦਾ ਲੰਬੀਆਂ ਨਹੀਂ ਚੱਲ ਸਕਦੀਆਂ। ਤੁਸੀਂ ਪਿਛਲੇ ਚੁਣਾਵਾਂ ਇਲੈਕਸ਼ਨ 'ਚ ਵੀ ਦੇਖੀ ਹੋਣੀ ਹੈ, ਚਾਹੇ PPVC ਸੀ, ਚਾਹੇ ਉਸ ਤੋਂ ਪਹਿਲੇ 1920 ਅਕਾਲੀ ਦਲ ਬਣਿਆ, ਇੱਕ ਸਾਂਝਾ ਫਰੰਟ ਬਣਿਆ, ਇੱਦਾਂ ਕਈ ਪਾਰਟੀਆਂ ਜਿਹੜੀਆਂ ਟੁੱਟ ਟੁੱਟ ਕੇ ਉਹ ਹੋਈਆਂ, ਪਰ ਉਹਨਾਂ ਨੂੰ ਉਸ ਲੈਵਲ 'ਤੇ ਸਫਲਤਾ ਨਹੀਂ ਮਿਲੀ। ਉਹ ਇਸੇ ਕਰਕੇ ਨਹੀਂ ਕਿਉਂਕਿ ਇੱਕ ਆਈਡੀਓਲੋਜੀ ਨਹੀਂ ਹੈ ਜਿਹੜੀ ਚੁਣਾਵ ਨੇ, ਜਾਂ ਜੋ ਮਰਜ਼ੀ ਹੈ, ਜਨਤਾ ਕਿਸੇ ਨਾ ਕਿਸੇ ਆਈਡੀਓਲੋਜੀ ਨਾਲ ਜੁੜੀ ਹੁੰਦੀ ਹੈ, ਇੱਕ ਵਿਚਾਰਧਾਰਾ ਨਾਲ। ਇਸ ਮੁਲਾਕਾਤ 'ਚ ਗੱਲ ਹੋਈ ਕਿ ਹਮ ਖਿਆਲੀ ਜਿਹੜੇ ਧੜੇ ਨੇ, ਹਮ ਖਿਆਲੀ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਨਾਲ ਜਿਹੜਾ ਹੈ ਗੱਠਜੋੜ ਕੀਤਾ ਜਾਏਗਾ? ਬਿਲਕੁਲ, ਕਿਉਂਕਿ ਖਿਆਲ ਹੀ ਤਾਂ ਮਿਲਦੇ ਨਹੀਂ, ਇਸ ਕਰਕੇ ਹਮ ਖਿਆਲੀ ਇਹ ਰਾਜਨੀਤਿਕ ਜਿਹੜੇ ਸਾਂਝ ਕਰਦੇ ਨੇ ਉਹ ਆਪਣੇ ਖਿਆਲ ਦੇਖਦੇ ਨੇ। ਬਿਲਕੁਲ, ਪਬਲਿਕ ਕਿਹੜੇ ਖਿਆਲ ਕਹਿੰਦੀ ਹੈ ਕਿ ਉਹ ਖਿਆਲ ਆਪਸ 'ਚ ਮਿਲਦੇ ਨੇ ਕਿ ਨਹੀਂ ਮਿਲਦੇ, ਉਹ ਨਹੀਂ ਹੁੰਦਾ। ਇਹ ਹਮ ਖਿਆਲੀ ਜਿਹੜਾ ਸ਼ਬਦ ਹੁੰਦਾ, ਇਹ ਜਿਹੜੇ ਰਾਜਨੀਤਿਕ ਨੇਤਾਵਾਂ ਦਾ ਹਮ ਖਿਆਲ ਹੋਣਾ ਉਹ ਹੁੰਦਾ ਹੈ, ਉਹ ਵਾਲੀ ਸਾਂਝ ਹੁੰਦੀ ਹੈ, ਨਾ ਕਿ ਪਬਲਿਕ ਦੇ ਖਿਆਲਾਂ ਵਾਲੀ ਸਾਂਝ। ਆਉਣ ਵਾਲੇ ਟਾਈਮ 'ਚ ਤੁਹਾਨੂੰ ਜਾਪਦਾ ਹੈ ਜਿਸ ਤਰ੍ਹਾਂ ਬਹੁਤ ਹੀ ਧੜੇ ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਨੇ, ਬਹੁਤ ਪਾਰਟੀਆਂ ਨਵੀਆਂ ਜਿਹੜੀਆਂ ਆ ਰਹੀਆਂ ਨੇ, ਸੁਖਪਾਲ ਖਹਿਰਾ ਉਹਨਾਂ ਨੇ ਹੁਣੇ ਜਿਹੜਾ ਆਮ ਆਦਮੀ ਪਾਰਟੀ ਤੋਂ ਅਸਤੀਫਾ ਦਿੱਤਾ ਹੈ, ਔਰ ਸੰਭਾਵਨਾ ਹੈ ਕਿ ਅੱਜ ਉਹ ਵੀ ਆਪਣੀ ਨਵੀਂ ਪਾਰਟੀ ਦਾ ਜਿਹੜਾ ਐਲਾਨ ਕਰ ਸਕਦੇ ਨੇ। ਇਹੋ ਜਿਹਾ ਟੁੱਟਵਾਂ ਜਿਹੜਾ ਹੈ ਓਪੋਜੀਸ਼ਨ ਹੈ ਉਸਦੇ ਵਿੱਚ ਕਿਸ ਤਰ੍ਹਾਂ ਦਾ ਪੰਜਾਬ ਦਾ ਜਿਹੜਾ ਹੈ ਰਾਜਨੀਤਿਕ ਸਿਨੈਰੀ ਹੋ ਸਕਦਾ ਹੈ? ਦੇਖੋ ਜੀ, ਫਿਰ ਉਹੀ ਗੱਲ ਜਿਹੜੀ ਆਪਾਂ ਪਹਿਲਾਂ ਕਹਿੰਦੇ ਕਿ ਰਾਜਨੀਤਿਕ ਜਿਹੜਾ ਹੈਗਾ ਉਹ ਤਾਂ ਇਹਨਾਂ ਦੇ ਸਾਂਝਾਂ ਤਾਂ ਚੱਲਦੀਆਂ ਰਹਿਣੀਆਂ, ਟੁੱਟਦੀਆਂ, ਹਜੇ ਕਈ ਟੁੱਟਣਗੇ ਵੀ, ਹਜੇ ਜਦੋਂ ਸੀਟਾਂ ਦਾ ਬਟਵਾਰੇ ਦੀ ਗੱਲ ਆਉਣੀ ਹੈ ਵਿਧਾਨ ਸਭਾ ਦੀ ਜਾਂ ਲੋਕ ਸਭਾ ਦੀ, ਹਜੇ ਅੱਜ ਜਿਹੜੀ ਪੰਜਾਬ ਏਕਤਾ ਪਾਰਟੀ ਉਹਨਾਂ ਨੇ ਹਜੇ ਨਾਮ ਅੱਜ ਦੇਣਾ ਹੈ ਮੇਰੇ ਖਿਆਲ ਇਸੀ ਨਾਮ ਤੋਂ, ਕਿਉਂਕਿ ਉਹਨਾਂ ਨੇ ਐਪਲੀਕੇਸ਼ਨ ਚੋਣ ਕਮਿਸ਼ਨ 'ਚ ਦਿੱਤੀ ਹੈ ਕਿ ਇਸ ਨੂੰ ਰਜਿਸਟਰ ਕੀਤਾ ਜਾਏ। ਹੁਣ ਹਜੇ ਉਹਨਾਂ ਨੇ ਕਿਹਾ 11 ਤਰੀਕ ਨੂੰ ਅਸੀਂ ਫੈਸਲਾ ਦੇਣਾ ਹੈ ਕਿ ਜੀ ਅਸੀਂ ਲੋਕ ਸਭਾ ਚੁਣਾਵ ਇਲੈਕਸ਼ਨ ਲੜਨੇ ਕਿ ਨਹੀਂ ਲੜਨੇ। ਹੁਣ ਜਿਹੜਾ ਇਹ ਜਿਹੜੇ ਫੈਸਲੇ ਨੇ, ਜਦੋਂ ਇੱਕ ਹਰ ਇੱਕ, ਮੈਂ ਪਹਿਲੀ ਵੀ ਗੱਲ ਕਹੀ ਕਿ ਟੀਚਾ ਤਾਂ ਇੱਕ ਹੈ ਕਿ ਕਿਤਨਾ ਕਿਤੇ ਆਪਣੀ ਰਾਜਨੀਤਿਕ ਹੋਂਦ ਨੂੰ ਰੱਖ ਕੇ ਕੁਰਸੀ 'ਤੇ ਆਉਣਾ ਜੀ। ਸੋ ਜਦੋਂ ਇਹ ਟੀਚਿਆਂ 'ਚ ਕੋਈ ਨਾ ਕੋਈ ਇੱਕ ਦਲ ਦੂਜਾ ਦਲ ਜਦੋਂ ਬਹੁਤ ਜ਼ਿਆਦਾ ਇਕੱਠੇ ਹੁੰਦੇ ਨੇ, ਉਹ ਕਿਤੇ ਨਾ ਕਿਤੇ ਅੜੀਕੇ ਪੈਂਦੇ ਨੇ ਜੀ। ਤਾਂ ਜੇ ਉਹ ਸਮਝੌਤੇ ਨਹੀਂ ਹੁੰਦੇ ਤਾਂ ਇਹੀ
ਵੱਖ-ਵੱਖਵਾਂ ਹੋ ਜਾਂਦਾ ਹੈ। ਅੱਜ ਕਿਹਾ ਜਾਂਦਾ ਕਿ ਅਸੀਂ ਹਮ ਖਿਆਲੀ ਹੈ, ਉਸ ਤੋਂ ਬਾਅਦ ਹੋ ਜਾਂਦਾ ਹੈ ਕਿ ਨਹੀਂ ਜੀ ਹਮ ਖਿਆਲੀ ਨਹੀਂ ਹੈ, ਇਹ ਤਾਂ ਆਪਣੇ ਪਰਸਨਲ ਏਜੰਡਾ ਲੈ ਕੇ ਚੱਲਦੇ, ਇਸ ਕਰਕੇ ਅਸੀਂ ਨਹੀਂ ਸਾਂਝ ਕਰ ਰਹੇ। ਸੋ ਇਹ ਕਹਿਣਾ ਕਿ ਜੀ ਇਹਨਾਂ ਦਾ ਰੋਲ ਨਹੀਂ, ਰੋਲ ਹੁੰਦਾ ਹੈ, ਮੈਂ ਇਹ ਕਹਿੰਦਾ ਕਿ ਜਿਹੜੀ ਇੱਦਾਂ ਦੇ ਹੁੰਦੇ ਨੇ ਉਹ ਰੋਲ ਹੁੰਦੇ ਨੇ, ਕਿਉਂਕਿ ਉਹ ਕੁਛ ਜਿਹੜੇ ਲੋਕਾਂ ਦਾ ਇੱਕ ਜਮਾਵੜਾ ਜਿਹਨੂੰ ਕਹਿ ਸਕਦੇ ਹਾਂ ਆਪਾਂ, ਇੱਕ ਧੁਰ ਉਹ ਧੁਰਤਾ ਬਣ ਜਾਂਦੇ ਨੇ ਜਿਹਦੇ ਆਸ ਪਾਸ ਕਈ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਹੈ ਜੀ। ਪਰ ਉਹ ਕਿੰਨੀ ਰਾਜਨੀਤੀ ਨੂੰ, ਜਿਹੜੀ ਰਾਜਨੀਤਿਕ ਚੱਲਦੀ ਆ ਰਹੀ ਹੈ ਰਾਜਨੀਤਿਕ, ਉਸ ਚੀਜ਼ ਨੂੰ ਕਿੰਨਾ ਹਿਲਾ ਸਕਦੇ ਨੇ, ਉਸ 'ਤੇ ਕਹਿਣਾ ਤਾਂ ਬਹੁਤ ਹਜੇ ਮਤਲਬ ਜਿਹਨੂੰ ਕਹਿ ਸਕਦੇ ਪ੍ਰੀ ਮਚਿਓਰ ਹੋਏਗਾ ਕਿ ਹਜੇ ਤਾਂ ਇਹ ਸਾਂਝਾਂ ਬਣਨਗੀਆਂ ਜਦੋਂ ਟਿਕਟਾਂ ਆਉਣਗੀਆਂ, ਕੌਣ ਕਿਹਦੇ ਨਾਲ ਕਿੰਨਾ ਰਹਿੰਦਾ ਹੈ ਉਸ ਤੋਂ ਬਾਅਦ ਹੀ ਸਾਹਮਣੇ ਆਏਗਾ ਜੀ। ਸੁਖਪਾਲ ਖਹਿਰਾਉਣੀ ਜਿੱਥੇ ਅੱਜ ਆਪਣੀ ਨਵੀਂ ਪਾਰਟੀ ਦਾ ਐਲਾਨ ਕਰਨਗੇ, ਉੱਥੇ ਨਾਲ ਦੀ ਨਾਲ ਉਹਨਾਂ ਦੇ ਨਾਲ ਜੁੜੀਆਂ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਹੋ ਸਕਦਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹ ਬਠਿੰਡੇ ਤੋਂ ਜਾ ਕੇ ਜਿਹੜੀ ਹੈ ਲੋਕ ਸਭਾ ਚੋਣ ਲੜਨ, ਇਹ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ, ਕਿਉਂਕਿ ਉਹਨਾਂ ਦਾ ਖੁਦ ਦਾ ਹਲਕਾ ਜਿਹੜਾ ਅਲੱਗ ਹੈ, ਉੱਥੇ ਪਹੁੰਚ ਕੇ ਚੋਣ ਲੜਨੀ ਕਿਸ ਤਰ੍ਹਾਂ ਦਿਖਦੇ ਇਸਨੂੰ? ਦੇਖੋ ਉੱਥੋਂ ਦੋ ਬਾਕੀ ਤਾਂ ਉਹ ਦੱਸ ਸਕਦੇ ਨੇ, ਮੈਨੂੰ ਜਿੱਥੇ ਲੱਗਦਾ ਹੈ ਜਦੋਂ ਵੀ ਰਾਜਨੀਤਿਕ ਅਸੀਂ ਲੜਾਈ ਲੜਦੇ ਹਾਂ, ਅਸੀਂ ਜੇ ਹੁਣ ਇੱਕ ਜਾਈਏ ਪਿਛਲੇ ਇਲੈਕਸ਼ਨਾਂ 'ਚ ਅਰਵਿੰਦ ਕੇਜਰੀਵਾਲ ਹੋਰਾਂ ਦਾ ਦਿੱਲੀ ਤੋਂ ਇਲਾਵਾ ਵਾਰਾਣਸੀ ਤੋਂ ਜਾ ਕੇ ਲੜਨਾ ਜੀ, ਇਹ ਉੱਦਾਂ ਦੀ ਹੀ ਇੱਕ ਗੱਲ ਹੈ। ਥੋੜ੍ਹਾ ਜਿਹਾ ਆਪਾਂ ਦੋਨਾਂ 'ਚ ਕੋਈ ਮੇਲ ਨਹੀਂ, ਪਰ ਜੇ ਤੁਸੀਂ ਤਰ੍ਹਾਂ ਉਸਨੂੰ ਆਪਾਂ ਦੇਖੀਏ, ਉਦੋਂ ਇਹੀ ਸੀਗਾ ਕਿ ਜਦੋਂ ਤੁਸੀਂ ਪ੍ਰਧਾਨ ਮੰਤਰੀ ਦੇ ਉਮੀਦਵਾਰ ਦਾ ਜਿਹੜਾ ਉਮੀਦਵਾਰ ਹੈ ਪਦ ਦਾ ਉਹਦੇ ਚੁਣਾਵ ਲੜਦੇ ਹੋ ਤਾਂ ਕਿਤੇ ਨਾ ਕਿਤੇ ਤੁਸੀਂ ਲਾਈਮਲਾਈਟ 'ਚ ਆ ਜਾਂਦੇ ਹੋ, ਔਰ ਜਿਹੜੀ ਜਿਹੜੀ ਸਟਰਗਲ ਰਾਜਨੀਤੀ ਕੀ ਹੈ ਲੋਕਾਂ 'ਚ ਇੱਕ ਨਾਮ ਬਣਨ ਦੀ ਗੱਲ ਜੀ, ਉਹ ਨਾਮ ਤੁਹਾਡਾ ਬਣ ਜਾਂਦਾ ਹੈ। ਔਰ ਉੱਥੋਂ ਅਰਵਿੰਦ ਕੇਜਰੀਵਾਲ ਹੋ ਰਹੀ ਹਰ ਨੈਸ਼ਨਲ ਮੀਡੀਆ 'ਤੇ, ਹਰ ਜਗ੍ਹਾ ਜਿੱਥੇ ਪ੍ਰਧਾਨ ਮੰਤਰੀ ਉਮੀਦਵਾਰ ਦਾ ਹੁੰਦਾ ਸੀਗਾ ਪਦ ਦਾ, ਮੋਦੀ ਹੋਰਾਂ ਦਾ ਡਿਸਕਸ਼ਨ ਹੁੰਦੀ ਸੀ, ਨਾਮ ਆਉਂਦਾ ਸੀ, ਉੱਥੇ ਅਰਵਿੰਦ ਕੇਜਰੀਵਾਲ ਦਾ ਨਾਮ ਆਉਣ ਲੱਗ ਗਿਆ ਜੀ। ਇਸੇ ਤਰ੍ਹਾਂ ਪੰਜਾਬ 'ਚ ਜੇ ਉਸਨੇ ਮਨਪ੍ਰੀਤ ਬਾਦਲ ਉਹਨਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਕਿਉਂਕਿ ਉੱਥੇ ਬਾਦਲ ਪਰਿਵਾਰ ਦੇ ਦਬਦਬਾ ਹੈ, ਉਹ ਲੜਦੇ ਨੇ ਬਠਿੰਡੇ ਤੋਂ, ਹਰਸਿਮਰਤ ਬਾਦਲ ਹੋਈ ਲੜਦੇ ਨੇ, ਉਹਨਾਂ ਦੇ ਖਿਲਾਫ ਜਾ ਕੇ ਜਿਹਨੇ ਲੜਨਾ ਉਹ ਆਪਣੇ ਆਪ ਹੈ ਕਿ ਉਹ ਚਰਚਾ। ਹੁਣ ਭਗਵੰਤ ਮਾਨ ਹੋਰੀ ਜਦੋਂ ਸੁਖਬੀਰ ਬਾਦਲ ਦੇ ਉੱਥੇ ਲੜੇ, ਜੇ ਸੰਗਰੂਰ ਤੋਂ ਹੀ ਉਦੋਂ ਲੜਦੇ ਤਾਂ ਇੱਕ ਅਲੱਗ ਗੱਲ ਸੀ, ਲੇਕਿਨ ਔਰ ਇੱਕ ਰਾਜਨੀਤਿਕ ਠੀਕ ਹੈ, ਇਹ ਖੁੱਲ੍ਹ ਕੇ ਜੇ ਮੈਂ ਕਹਿੰਦਾ ਕਿ ਡਰਨ ਵਾਲੀ ਗੱਲ ਨਹੀਂ ਹੈ, ਆਪਣੇ 'ਤੇ ਵਿਸ਼ਵਾਸ ਹੁੰਦਾ ਕਿ ਹਾਂਜੀ ਮੈਂ ਜਾ ਕੇ ਉੱਥੇ ਵੀ ਲੜ ਸਕਦਾ, ਉਹੀ ਲੀਡਰ ਹੈ। ਅਮਿਤ ਜੀ ਗੱਲ ਚੱਲ ਰਹੀ ਹੈ ਆਪਣੀ ਰਾਜਨੀਤੀ ਦੀ ਔਰ ਚੋਣਾਂ ਦੀ, ਅਸੀਂ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇਖੀਆਂ ਨੇ, ਆਮ ਕਰਕੇ ਜਿਹੜੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਹੁੰਦੀਆਂ ਨੇ, ਪੰਚਾਇਤੀ ਚੋਣਾਂ ਹੁੰਦੀਆਂ ਨੇ, ਇਹਨਾਂ ਨੂੰ ਲੋਕਤੰਤਰ ਦਾ ਇੱਕ ਮੁੱਢਲਾ ਜਿਹੜਾ ਹੈ ਪੜਾ ਦੱਸਿਆ ਜਾਂਦਾ ਹੈ, ਔਰ ਲੋਕਤੰਤਰ ਦੀ ਖੂਬਸੂਰਤੀ ਵੇਖ ਕੇ ਪਿੰਡ ਪੱਧਰ ਦੇ ਉੱਤੇ ਵੀ ਲੋਕਤੰਤਰੀ ਢੰਗ ਦੇ ਨਾਲ ਅਸੀਂ ਆਪਣੇ ਪ੍ਰਤੀਨਿਧੀ ਜਿਹੜੇ ਚੁਣਦੇ ਹਾਂ। ਪਰ ਇੱਕ ਆਮ ਪ੍ਰਭਾਵ ਇਹ ਵੀ ਦੇਖਣ ਨੂੰ ਮਿਲਦਾ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਆਮ ਅਸੀਂ ਦੇਖਦੇ ਹਾਂ ਕਿ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਉਸ ਦਾ ਪ੍ਰਭਾਵ ਵਧੇਰੇ ਨਜ਼ਰ ਆਉਂਦਾ ਹੈ, ਚੋਣ ਨਤੀਜੇ ਵੀ ਇਸ ਤਰ੍ਹਾਂ ਦਾ ਕੋਈ ਨਾ ਕੋਈ ਜਿਹੜਾ ਹੈ ਉਹ ਸਾਡੇ ਸਾਹਮਣੇ ਦ੍ਰਿਸ਼ ਪੇਸ਼ ਕਰਦੇ ਨੇ, ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਬਿਲਕੁਲ ਜੀ, ਜਿਹੜੇ ਇਹ ਦਿਖਾਏ ਜਿਹੜਾ ਆਪਣਾ ਤੁਸੀਂ ਗੱਲ ਕੀਤੀ ਕਿ ਇਹਨਾਂ ਨੂੰ ਜਿਹੜੇ ਪੰਚਾਇਤੀ ਚੋਣਾਂ ਜਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਦੋਂ ਲੈ ਕੇ ਗਏ ਜੀ, ਇਹ ਪਿੰਡ ਪੱਧਰ 'ਤੇ ਇਸੇ ਕਰਕੇ ਲਿਜਾਏ ਗਏ ਸੀ ਕਿ ਜਿਹੜੀ ਪ੍ਰਜਾਤੰਤਰ ਹੈ ਉੱਥੇ ਤੱਕ ਪਹੁੰਚ ਸਕੇ। ਪਰ ਜਿਹੜਾ ਰਾਜੇ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਨੇ, ਚੁਣਾਵ ਆਯੋਗ ਨੇ, ਉਹ ਕਿਤੇ ਨਾ ਕਿਤੇ ਜਿਹਦੀ ਸਰਕਾਰ ਉਹੀ ਸਰਦਾਰ ਪੋਲਿਸੀ 'ਤੇ ਚੱਲਦੇ ਨੇ, ਉਹਨਾਂ ਨੇ ਅੱਜ ਤੱਕ ਤੁਸੀਂ ਇਹ ਦੇਖ ਲਓ ਕਿ ਜਿੰਨੇ ਨਤੀਜੇ ਆਉਂਦੇ ਨੇ, ਜਿਹਦੀ ਸਰਕਾਰ ਹੁੰਦੀ ਹੈ ਉਹੀ ਪੰਚਾਇਤ ਬਣਾਉਂਦਾ ਹੈ, ਉਹੀ ਉਹ ਬਣਾਉਂਦਾ। ਤਾਂ ਮੈਂ ਤਾਂ ਕਹਿੰਦਾ ਕਿ ਇਹ ਜਿਹੜਾ ਹੈ ਬਿਲਕੁਲ ਡੰਡੇ ਦੀ ਉਹ ਹੋ ਗਈ ਹੈ, ਜਿਸ ਕੀ ਲਾਠੀ ਉਸ ਕੀ ਭੈਂਸ ਵਾਲਾ ਕੰਮ ਹੋ ਗਿਆ ਹੈ। ਚਾਹੇ ਉਹ ਭਾਰਤ ਦੀ ਗੱਲ ਆਪਾਂ ਕਰ ਲਈਏ, ਪੰਜਾਬ ਛੱਡ ਦਿਓ ਤੁਸੀਂ, ਚਾਹੇ MP ਦੀਆਂ ਲੈ ਲਓ, ਚਾਹੇ ਤੁਸੀਂ ਵੈਸਟ ਬੰਗਾਲ ਦੀਆਂ ਲੈ ਲਓ, ਚਾਹੇ ਪੰਜਾਬ ਦੀਆਂ ਲੈ ਲਓ, ਇਹੀ ਨਤੀਜੇ ਜਿਹੜੀ ਸੱਤਾ 'ਚ ਹੈ ਉਹੀ ਹੁੰਦੀ ਹੈ। ਔਰ ਚੁਣਾਵ ਆਯੋਗ ਜਿਹੜੇ ਬੈਠੇ ਨੇ ਸਟੇਟ ਇਲੈਕਸ਼ਨ, ਕਿਉਂਕਿ ਉਹ ਅਫਸਰ ਉਹੀ ਨੇ, ਉਹ ਪੂਰੀ ਜੋ ਸਰਕਾਰ ਚਾਹੁੰਦੀ ਹੈ ਉਹਦੇ ਹਿਸਾਬ ਨਾਲ ਚੱਲਦਾ ਹੈ। ਤੁਸੀਂ ਇਲੈਕਸ਼ਨਾਂ 'ਚ ਦੇਖ ਲਓ, ਭਾਵੇਂ ਜਿੱਥੇ ਆਪਣਾ ਮਨਪ੍ਰੀਤ ਬਾਦਲ ਹੋਰਾਂ ਦੀ ਵੋਟ ਇੱਕ ਜਣਾ ਪਾ ਗਿਆ, ਇਸ ਤੋਂ ਵੱਧ ਕੇ ਹੋਰ ਕੀ ਹੋ ਸਕਦਾ ਕਿ ਬੂਥ 'ਤੇ ਉਹ ਕਹਿੰਦੇ ਨੇ ਕਿ ਜੀ ਵੋਟ ਹੀ ਕੋਈ ਹੋਰ ਪਾ ਗਿਆ ਮਨਪ੍ਰੀਤ ਬਾਦਲ ਵਿੱਤ ਮੰਤਰੀ ਦੀ, ਔਰ ਦੂਜੇ ਪਾਸੇ ਇੱਕ ਰਾਜ ਚੁਣਾਵ ਆਯੋਗ ਉਹਨੂੰ ਵਿਨਿੰਗ ਸਰਟੀਫਿਕੇਟ ਦੇ ਦਿੰਦਾ, ਉਸ ਸੀਟ 'ਤੇ ਦੇ ਦਿੰਦਾ ਜਿੱਥੇ ਉਹ ਸੀਟ ਹੀ ਮਹਿਲਾ ਆਰਕਸ਼ਿਤ ਸੀਟ ਹੈ, ਉੱਥੇ ਇੱਕ ਪੁਰਸ਼ ਨੂੰ ਵਿਜੇਤਾ ਬਣਾਤਾ ਜਾਂਦਾ, ਔਰ ਬਾਅਦ 'ਚੋਂ ਜਦੋਂ ਪਤਾ ਲੱਗਦਾ ਤਾਂ ਫਿਰ ਉਹ ਵਾਪਸ ਲਿਆ ਜਾਂਦਾ ਸਰਟੀਫਿਕੇਟ। ਇਹ ਸਭ ਉਹੀ ਹੈ, ਇਹੋ ਜਿਹੀਆਂ ਕੁਝ ਕਲੈਰੀਕਲ ਗਲਤੀਆਂ ਹੋ ਜਾਂਦੀਆਂ ਨੇ, ਪਰ ਜਿਹੜਾ ਪ੍ਰਭਾਵ ਬਣਦਾ ਹੈ ਕਿ ਸੱਤਾਧਾਰੀ ਧਿਰ ਦਾ ਜਿਹੜਾ ਹੈ ਜ਼ਿਆਦਾ ਪ੍ਰਭਾਵ ਰਹਿੰਦਾ ਹੈ ਇਹਨਾਂ ਚੋਣਾਂ 'ਤੇ, ਉਸ ਨੂੰ ਦੂਰ ਕਰਨ ਦੇ ਵਾਸਤੇ ਜਿਹੜੀਆਂ ਰਾਜਸੀ ਪਾਰਟੀਆਂ ਨੇ, ਸਰਕਾਰਾਂ ਨੇ, ਉਹਨਾਂ ਨੂੰ ਜ਼ਰੂਰ ਯਤਨ ਕਰਨੇ ਚਾਹੀਦੇ ਨੇ। ਸਮਾਂ ਸਾਡੇ ਪ੍ਰੋਗਰਾਮ ਦਾ ਇੱਥੇ ਖਤਮ ਹੈ, ਸੋ ਇਹਦੀ ਚਰਚਾ ਨੂੰ ਵੀ ਅਸੀਂ ਇੱਥੇ ਵਿਰਾਮ ਦਿੰਦੇ ਹਾਂ। ਅਮਿਤ ਜੀ ਤੁਸੀਂ ਸਟੂਡੀਓ 'ਚ ਆਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਤੇ ਦੋਸਤੋ ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।